हाँ जी, सत श्री अकाल दोस्तों। सब तो पहला तुहाडा धन्यवाद कि तुसी सानू इन्ने जोगे बनाया कि तुसी 7 लाख फॉलोअर जिहड़े आ फेसबुक ते दित्ते। सानू बिल्कुल नहीं पता कित्थों आए आ, सानू बिल्कुल नहीं पता कौन कौन है, पर हाँ जिन्ने भी प्यार करते हो दिलों करते हो सानू पता है। असी थोड़े कमेंट पढ़ते हैं, जो तुसी वीडियो शेयर करते हो सानू खुशी मिलती है। तो असी नवे नवे कंटेंट लैके आने, सीरीज़ नू भी बहुत प्यार दिंदे हो। पहला शॉर्ट मूवी जिमें शॉर्ट कंटेंट होंगे सी, उन्होंने भी बहुत प्यार दिता। रेगुलरिटी भी हैगी है क्योंकि तुसी कॉल्स करके सानू कहने होंगे हो कि अज अपलोड करो, इन्नी जल्दी करो, क्योंकि असी वेट कर रहे हैं। सानू भी बहुत क्यूरियोसिटी होंगी है कि देखने मिलेगा, असी सारे कमेंट पढ़ते हैं, है ना। तो अज सैलीब्रेशन करनी है थोड़े नाल रल के इस वीडियो के राही। वीडियो का जोड़ा ड्यूरेशन है थोड़ी जी कोशिश करेंगे घट रखिए, पर जिन्ना भी काम होगा बहुत वधिया होगा। असी एक नवा प्लान किया, हजे नहीं दसांगे, वीडियो देखते रहो, विच विच दसांगे। सारी टीम इकट्ठी हुई हुई है, ठीक है। आपां एक एक करके इंट्रोड्यूस दोबारा करा दिंदे आ तुहाडे नाल, वैसे तुसीं सारयां नूं जाणदे ही हो, ठीक है। तो आओ भाई, एक एक करके आओ। आ हैगा जी लाडी, सत श्री अकाल जी। तो ये तुसीं सीरीज़ दे विच हमेशा देखिया होना, कुछ नैगेटिव रोल है, एक सीरीज़ पॉजिटिव रोल है, वधिया रोल करदा है, थोड़ा थोड़ा हसदा है, कोई नहीं हौली हौली हो जूगा सैट, है ना। चलो अगे आ जाओ आ जाओ आ जाओ आ जाओ आ जाओ। ये हैगी जी कुड़ी अकाउंटेंट साड़ी सिमरन। तो अगली सीरीज़ के थोड़ा जहा खतरनाक रोल आऊगा यदा, जल्दी स्टार्ट कर रहे हैं। हाँ जी, कुछ कहना चाहते हो? सत श्री अकाल तां करदे ये भी बहुत हसदी है वीडियो रही। हुण ये करैक्टर तो कोई भुल नहीं सकता, है ना। थत्था भी है, सीरियस रोल भी कर लैंदा। की नाम है भाई तुहाडा? सनी सिंह। अच्छा, सनी सिंह, वो सारे दिन थत्था थत्था कहिंदे ना, तां करके। ते ये भी अपना रोल बहुत वधिया करदा, ईमानदारी नाल करदा। कई बार भुल जांदा डायलॉग, पर कंप्लीट कर दिंदा, मतलब करी जांदा। जिद्दां भी साडी टीम हौली हौली कंप्लीट हो रही है। आओ जी, इदां ही प्यार दिंदे रहो, धन्नवाद सारयां नूं। नैक्सट जिहड़े नवें अपडेट होए ने साडे कोले, इहनां दा नाम भी सिमरन है। इहदा नाम असीं नवां नाम रख्या डबल सिमरन, क्योंकि सिमरन दो हो गए ना, सिंगल सिमरन, ये डबल सिमरन, ठीक है। तो अगली सीरीज़ दे विच इहनूं रोल दित्ता है, वधिया रोल दित्ता है, वेखदे आ रोल दी आ कि कम करदी है, है ना। तो लोकल माटो वाली वीडियो बनाई आ, सॉरी लोकल माटो कहता, चवल टमाटो वाली वीडियो बनाई आ, तो उहदे विच इहनूं बाउंसर दा रोल दित्ता, लगदी भी है ना। आ जाओ आ जाओ आ जाओ आ जाओ। एक जी वीडियो रीसेंटली चल रही थी, है ना, सनी की आई डी से भी, मेरी आई डी से भी, उसू वधिया रोल दिता सी। कुड़ी बहुत शाई कुड़ी है ये, देखियो बोलूगी कि प्यारा बोल दिया। बोलो सत श्रीकाल। सत श्रीकाल। एक कुड़ी नेल आर्ट्स का काम करती है। की नाम है तुहाडा? प्रीत कौर। प्रीत कौर, ये साड़ी टीम है। ते ओ दो रह गई, वो कुड़ी वो आपस खेडी जाती ने, जल्दी आओ वीडियो बनती भैया, वीडियो ड्यूरेशन घट रखनी तुसी। आ देखो जी, छोटा पैकेट वड्डा धमाका, ये हैगी है नेहा साड़ी। तुसी वैसे तो वीडियोस देखते हो, पिछली सीरीज च नहीं सीगा रोल, इस सीरीज च पूरा पूरा रोल देता इनू। की कहना चाहते हो तुसी? हाँ बहुत वधिया, जो भी कहती है बहुत वधिया कह रही है, बहुत वधिया कहा इन्हें। तो हरजोत की वीडियो इदा नहीं बनावांगे असी, क्योंकि बहुत रेयर असी वीडियो च आती है, पर अज दा बर्थडे है, सारे हैप्पी बर्थडे कर दो। ते एक मेन करैक्टर जिहड़े भाजी अपने रह गए ने, हरजिंदर सिंह बावा। वैसे नाम दे मथाज तां है नहीं सीगे, पर सारे जानदे ने बाबा जी नूं, स्पेशली जिहड़ा इहनां दा रोल हुंदा, लोकी कमेंट करदे हुंदे नैगेटिव रोल या कुछ, पर जिहड़ा रोल ये करदे ने कोई नहीं कर सकदा। गल सही है कि नहीं? हाँ जी भाजी, बिल्कुल सही कह रहे हो। कोई नेगेटिव रोल करके कोई शिकवा हो तो? ना ना भाजी, बहुत तसल्ली मिलती है, सुकून मिलता है, असल जिंदगी प्यार मिल रहा। असल जिंदगी में बहुत घेंट बंदा है, ठीक है। इनू पॉजिटिव रोल भी दिते, बड़े घेंट करता है, नैगेटिव बड़े घेंट करता है। मेरे तो नहीं होया नैगेटिव, ये कर लैंदा, पर उन्होंने नैगेटिव नहीं कह सकते। जो कोई वधिया मैसेज देना हो तो प्लस माइनस दिखाना पैंदा सारयां नूं, ते जो वो एंड ते वधिया कंकलूजन निकलता तो फिर तुसी प्यार करदे हो वीडियो नूं। कुछ कहना चाहते हो भाजी? मैं यही कहना वा कि जिहड़ा तुसी चाहतां तो भी वध के प्यार दे रहे हो, तुहाडा बहुत बहुत धन्नवाद जी। चाहतां चाहत नहीं कह मैं कुछ नहीं बोलना, तुसी आ बाकी हसदे पता नहीं क्यों पए आ। ते आपां हुण स्टार्ट करदे हां, ये ब्लॉग सच्ची साडे दिलों है,
ਅਸੀਂ ਇੱਕ ਚੀਜ਼ ਇਹੋ ਜਿਹੀ ਕਰਨ ਜਾ ਰਹੇ ਹਾਂ, ਪਤਾ ਨਹੀਂ ਉਹ ਸਕਸੈਸ ਹੁੰਦੀ ਹੈ ਜਾਂ ਨਹੀਂ ਹੁੰਦੀ। ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨੂੰ ਸਮਾਈਲ ਦੇਣਾ ਬੜਾ ਔਖਾ ਹੈ, ਇਸ ਵਲੌਗ ਦੇ ਵਿੱਚ ਸਮਾਈਲ ਦੇਣ ਦੀ ਕੋਸ਼ਿਸ਼ ਕਰਾਂਗੇ। ਜੇ ਆ ਗਈ ਤਾਂ ਕੈਮਰੇ 'ਚ ਕੈਦ ਹੋਣੀ ਚਾਹੀਦੀ ਹੈ, ਹੈ ਨਾ। ਅਸੀਂ 3-4 ਪਾਸੇ ਕੈਮਰੇ ਲਾਵਾਂਗੇ, ਕਿਸੇ ਨੂੰ ਬੁਲਾ ਰਹੇ ਹਾਂ ਉਹ ਆਊਗੇ ਅਤੇ ਉਹਨਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਮਿਲ ਗਈ ਤਾਂ ਤੁਸੀਂ ਵੀਡੀਓ ਨੂੰ ਫਿਰ ਪਿਆਰ ਦਿਓ, ਹੈ ਨਾ, ਜਿੱਦਾਂ ਵੀ ਦੇ ਸਕਦੇ ਹੋ, ਸ਼ੇਅਰ ਕਰਕੇ, ਕਮੈਂਟ ਕਰਕੇ, ਲਾਈਕ ਕਰਕੇ, ਜੋ ਵੀ ਕਰਕੇ, ਹੈ ਨਾ, ਕਰ ਦਿਓ ਫਿਰ। ਹਾਂ ਅਸੀਂ ਵੇਟ ਕਰ ਰਹੇ ਹਾਂ, ਅਗਲਾ ਪਾਰਟ ਬਾਅਦ 'ਚ ਖਾਂਦੇ ਹਾਂ। ਹੈਲੋ, ਅੱਛਾ, ਹਾਂਜੀ ਹਾਂਜੀ, ਕਿੱਥੇ ਹੋ ਭਾਈ ਤੁਸੀਂ? ਵੀਰੇ ਇਹਦੇ ਨਾਲ ਹੀ ਨਾ ਹੈਪੀ ਸਟੋਰ ਹੈ, ਉੱਥੇ ਆ ਜਾਓ। ਮੇਨ ਰੋਡ 'ਤੇ ਹੀ ਆ ਵੀਰੇ, ਬਾਹਰ ਇੱਕ ਪਿੰਕ ਪੱਗ ਵਾਲੇ ਭਾਅ ਜੀ ਖੜ੍ਹੇ ਨੇ। ਆ ਜਾਓ ਭਾਅ ਜੀ, ਆ ਜਾਓ ਯਾਰ, ਆ ਜਾਓ ਜਲਦੀ ਆ ਜਾਓ। ਲੋ ਜੀ ਬੰਦਾ ਆ ਗਿਆ, ਇਹ ਤੋਂ ਆਪਾਂ ਔਡਰ ਮੰਗਾਇਆ। ਓਹੋ ਭਾਅ ਜੀ, ਟੀ ਸ਼ਰਟ ਨਹੀਂ ਪਾ ਗਿਆ ਯਾਰ, ਤੁਹਾਡੀ ਵੀਡੀਓ ਬਣਨੀ ਸੀ ਯਾਰ। ਆ ਜਾਓ ਭਾਅ ਜੀ, ਆ ਜਾਓ, ਕੋਈ ਗੱਲ ਨਹੀਂ, ਨਹੀਂ ਨਹੀਂ, ਆ ਜਾਓ ਆ ਜਾਓ ਆ ਜਾਓ, ਇੱਥੇ ਰੱਖੋ ਨਾ ਭਾਅ ਜੀ, ਹੈਲਮਟ ਲਾ ਦਿਓ। ਭਾਅ ਜੀ ਆ ਗਿਆ, ਉੱਧਰ ਦੇਖੋ ਭਾਅ ਜੀ, ਕੈਮਰਾ ਚੱਲਦਾ। ਇਹ ਭਾਅ ਜੀ ਤੁਸੀਂ ਔਡਰ ਮੰਗਾਇਆ ਸੀਗਾ, ਠੀਕ ਹੈ ਭਾਅ ਜੀ, ਖੋਲ੍ਹੋ ਯਾਰ, ਪਿਛਲੀ ਵਾਰ ਨਾ ਔਡਰ ਸਹੀ ਨਹੀਂ ਨਿਕਲਿਆ ਸੀ, ਹੁਣ ਭਾਅ ਜੀ ਤੋਂ ਖੁਲਾਉਂਦੇ ਹਾਂ ਔਡਰ। ਲਓ ਜੀ, ਹੈਪੀ ਬਰਥਡੇ ਦਾ ਆ ਗਿਆ ਕੇਕ, ਲਿਖਿਆ ਕੁਛ ਹੋਰ ਸੀਗਾ, ਬਾਕੀ ਕੋਈ ਗੱਲ ਨਹੀਂ, ਜਨਤਾ ਬੇਕਰੀ ਨੂੰ ਕੰਪਲੇਂਟ ਪਾਉਂਦੇ ਹਾਂ, ਅਤੇ ਭਾਈ ਦਾ ਕੋਈ ਕਸੂਰ ਨਹੀਂ ਗਾ। ਭਾਅ ਜੀ ਸਾਡੇ ਨਾ ਜੀ ਫੇਸਬੁੱਕ 'ਤੇ ਨਾ ਦੇਖਦੇ ਹੋ ਵੀਡੀਓ, ਭਾਅ ਜੀ ਵੀਡੀਓ ਦੇਖਦੇ ਯਾਰ, ਭਾਅ ਜੀ ਆ ਜਾਓ ਯਾਰ, ਅਸੀਂ ਉਹ ਰਿਵਰਟ ਪਾ ਦਾਂਗੇ, ਉੱਤੇ ਰਿਮਾਰਕਸ ਪਾ ਦਾਂਗੇ, ਤੁਸੀਂ ਮਾਸਕ ਪਾ ਕੇ ਆਏ ਸੀਗੇ, ਕਰ ਦਿਓ ਫਿਰ, ਅਸੀਂ ਲਿਖ ਵੀ ਦੇਵਾਂਗੇ ਨਾ, ਮਾਸਕ ਪਾਇਆ ਹੋਇਆ ਸੀ, ਪਰ ਹੁਣ ਲਾ ਦਿਓ, ਲਾ ਦਿਓ ਭਾਅ ਜੀ, ਤੁਸੀਂ ਕੇਕ ਕੱਟਣਾ। ਹਾਂ ਤੁਹਾਡੇ ਤੋਂ ਕਟਾਉਣਾ ਕੇਕ, ਸੀਰੀਅਸਲੀ ਕਟਾਉਣਾ, ਮਜ਼ਾਕ ਥੋੜ੍ਹੀ ਕਰ ਰਹੇ, ਉਹ ਯਾਰ ਕਟਾਉਂਦੇ ਹਾਂ, ਤੁਹਾਡਾ ਬਰਥਡੇ ਨਾ, ਹੈਪੀ ਬਰਥਡੇ ਨਹੀਂ ਹੈਗਾ ਤੁਹਾਡਾ ਬਰਥਡੇ ਨਹੀਂ ਹੈਗਾ, ਚਲੋ ਸਾਡਾ ਹੋਊਗਾ, ਤੁਸੀਂ ਆਹ ਕੱਟੋ, ਕੋਈ ਗੱਲ ਨਹੀਂ ਭਾਅ ਜੀ, ਸਾਡਾ ਔਡਰ ਮੰਨੋ ਨਾ ਪਹਿਲਾਂ। ਹੈਲੋ ਜੀ, ਇਹ ਆ ਜਾਓ ਇੱਧਰ ਆ ਜਾਓ, ਪਹਿਲਾਂ ਦੱਸੋ ਸਾਡੀ ਵੀਡੀਓ ਦੇਖਦੇ ਹੋ, ਹਾਂਜੀ ਹਾਂਜੀ ਭਾਅ ਜੀ, ਕਿੱਦਾਂ ਦੀ ਲੱਗਦੀਆਂ ਨੇ ਭਾਅ ਜੀ? ਆ ਪਹਿਲਾਂ ਦਾੜੀ ਖੋਲ੍ਹ ਲਓ। ਸੋ ਅਸੀਂ ਡਿਸਾਈਡ ਕੀਤਾ ਸੀਗਾ ਕਿ ਜਿਹੜਾ 7 ਲੱਖ ਫੋਲੋਅਰਸ ਜਿਹੜਾ ਫੇਸਬੁੱਕ 'ਤੇ ਹੋਇਆ, ਠੀਕ ਹੈ, ਅਸੀਂ ਉਹਨਾਂ ਤੋਂ ਕੇਕ ਕਟਾਉਣਾ ਜਿਹੜੇ ਡਿਜ਼ਰਵ ਕਰਦੇ ਨੇ। ਇੱਕ ਤਾਂ ਸਾਡੇ ਵੀਡੀਓ ਦੇਖਦੇ ਵੀ ਨੇ ਭਾਅ ਜੀ, ਫੋਲੋ ਕੀਤਾ ਸਾਨੂੰ? ਨਹੀਂ ਕੀਤਾ ਨਹੀਂ, ਹੋ ਚਲੋ ਹੁਣ ਕਰ ਲੈਣਗੇ, ਵੀਡੀਓ ਤੋਂ ਬਾਅਦ ਕਰ ਲੈਣਗੇ, ਕਿਉਂਕਿ ਹੁਣ ਤੁਸੀਂ ਵੀਡੀਓ 'ਚ ਆ ਗਏ ਹੋ ਨਾ, ਤਾਂ ਕਰ ਰਹੇ ਹੋ। ਇਹ ਉਹ ਬੰਦੇ ਨੇ ਜੋ ਦਿਨ ਰਾਤ ਮਿਹਨਤ ਕਰਦੇ ਨੇ, ਹੈ ਨਾ, ਸਵੀਗੀ ਹੋ ਗਿਆ, ਜ਼ੋਮੈਟੋ ਹੋ ਗਿਆ, ਹੋਰ ਜਿਹੜੀਆਂ ਔਡਰ ਕੰਪਨੀਆਂ ਨੇ, ਹੈ ਨਾ, ਲੋਕ ਘਰ ਬੈਠੇ ਬੈਠੇ ਔਡਰ ਕਰ ਦਿੰਦੇ ਨੇ, ਮੀਂਹ ਹੋਵੇ, ਹਨੇਰਾ ਹੋਵੇ, ਧੁੱਪ ਹੋਵੇ, ਜੋ ਮਰਜ਼ੀ ਹੋਵੇ ਔਡਰ ਕਰ ਦਿੰਦੇ ਨੇ, ਅਤੇ ਇਹ ਆਪਣੀ ਰੋਟੀ ਕਮਾਉਣ ਲਈ ਲੋਕਾਂ ਦੇ ਘਰ ਔਡਰ ਜਿਹੜੇ ਨੇ ਘਰ ਬੈਠੇ ਬੈਠੇ ਡਿਲੀਵਰ ਕਰ ਦਿੰਦੇ ਨੇ। ਵੱਡੇ ਵੱਡੇ ਹੋਟਲਾਂ ਦੇ ਕੋਲ ਨਾ ਮੈਂ ਦੇਖਿਆ ਕਈ ਵਾਰੀ ਬਹੁਤ ਲੰਬੀ ਲਾਈਨ ਹੁੰਦੀ ਹੈ, ਬਹੁਤ ਭੀੜ ਹੁੰਦੀ ਹੈ ਉੱਥੇ, ਮਤਲਬ ਇਹਨਾਂ ਨੂੰ ਬਾਹਲੀ ਇੱਜ਼ਤ ਨਹੀਂ ਦਿੱਤੀ ਜਾਂਦੀ, ਸਹੀ ਗੱਲ ਹੈ ਨਾ ਭਾਈ? ਧੱਕਾ ਵੀ ਮਾਰਿਆ ਜਾਂਦਾ ਹੁੰਦਾ ਕਿ ਬਾਈ ਤੂੰ ਬਾਅਦ 'ਚ ਆਈ, ਕਿਉਂ, ਜਿਹੜੇ ਉੱਥੇ ਖਾਣ ਆਉਂਦੇ ਨੇ ਉਹਨਾਂ ਨੂੰ ਇੱਜ਼ਤ ਦਿੱਤੀ ਜਾਂਦੀ ਹੈ, ਪਰ ਇਹ ਜਿਹੜੇ ਲੋਕਾਂ ਨੂੰ ਘਰ ਸਰਵ ਕਰਨ ਜਾ ਰਿਹਾ, ਹਾਲਾਂਕਿ ਮਾਲ ਉਹਨਾਂ ਦਾ ਹੀ ਵਿਕਦਾ ਪਿਆ, ਸਮਾਨ ਉਹਨਾਂ ਦਾ ਹੀ ਵਿਕਦਾ ਹੁੰਦਾ, ਪੈਸੇ ਵੀ ਉਹਨਾਂ ਨੂੰ ਮਿਲਣੇ ਹੁੰਦੇ ਆ, ਜ਼ੋਮੈਟੋ ਸਵੀਗੀ 'ਤੇ ਡਿਸਕਾਊਂਟ ਵੀ ਉਹਨਾਂ ਨੂੰ ਹੀ ਮਿਲਣਾ ਹੁੰਦਾ, ਪਰ ਇਹ ਉਹ ਸ਼ਖਸ ਨੇ ਜਿਹੜੇ ਲੋਕਾਂ ਨੂੰ ਸੇਵਾ ਕਰ ਰਹੇ ਨੇ। ਚਲੋ ਰੋਟੀ ਤਾਂ ਹਰ ਕੋਈ ਕਮਾਉਂਦਾ, ਹੈ ਨਾ ਵੀਰੇ, ਪਰ ਔਡਰ ਦੱਸ ਸਕਦੇ ਹੋ ਕਿੰਨੇ ਕੁ ਪੈਸੇ ਮਿਲਦੇ? ਜੇ ਦੱਸ ਸਕਦੇ ਹੋ ਤਾਂ ਦੱਸਿਓ। 30-40 ਰੁਪਏ ਸਿਰਫ ਇੱਕ ਔਡਰ ਦੇ, ਐਵਰੇਜ, ਠੀਕ, ਔਨ ਐਨ ਐਵਰੇਜ ਜੇ 10 ਔਡਰ ਆਉਂਦੇ ਤਾਂ 400 ਰੁਪਈਆ ਬਣਦਾ, 400-500, ਚਲੋ 800 ਲਾ ਲਓ, ਦਿਹਾੜੀ ਪਾਉਣ ਲਈ 12 ਘੰਟੇ ਲਾਉਣੇ ਪੈਂਦੇ ਮੇਰੇ ਹਿਸਾਬ ਨਾਲ, ਹੈ ਨਾ ਭਾਅ ਜੀ? ਘੰਟੇ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ ਕਿ ਆਹ ਤਾਂ ਆਪਣਾ ਤਾਂ ਨੇੜੇ ਸੀਗਾ ਔਡਰ, ਕਈ ਵਾਰੀ 30-40 ਕਿਲੋਮੀਟਰ ਵੀ ਔਡਰ ਆ ਜਾਂਦਾ। ਕਿ ਕਿੰਨੇ ਕਿਲੋਮੀਟਰ 'ਤੇ ਆ ਜਾਂਦੇ? ਮੈਕਸੀਮਮ 20 ਕਿਲੋਮੀਟਰ 20 ਕਿਲੋਮੀਟਰ 'ਤੇ ਔਡਰ ਦੇਣ ਜਾਣਾ ਪੈਂਦਾ, ਅਤੇ ਬਚਦੇ ਕਿੰਨੇ ਨੇ? 40 ਰੁਪਈਏ ਭਾਅ ਜੀ, ਉਹਦੇ ਵਿੱਚੋਂ ਹੀ ਆਪਣਾ ਫਿਊਲ ਕੰਜਪਸ਼ਨ ਹੁੰਦੀ ਹੈ, ਉਹਦੇ ਵਿੱਚੋਂ ਹੀ ਤੇਲ ਪੈਂਦਾ, ਉਹਦੇ ਵਿੱਚ ਹੀ ਆਪਣੇ ਸਰੀਰ ਦਾ ਧਿਆਨ ਰੱਖਣਾ, ਜਿਹੜੀ ਬਾਈਕ ਦੀ ਰਿਪੇਅਰੈਂਸ ਹੈ, ਸਾਰਾ ਕੁਝ ਉਹਦੇ ਵਿੱਚੋਂ ਹੀ ਕਰਾਉਣਾ ਪੈਂਦਾ। ਬਹੁਤ ਅੱਛੀ ਜਿਹੜੀ ਸਿੱਖਿਆ ਦਿੱਤੀ ਹੈ ਇਹਨਾਂ ਨੇ ਕਿ ਮਿਹਨਤ ਕਰਨੀ ਪੈਂਦੀ ਆ,
ਹੋਟਲਾਂ ਵਾਲਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਰੈਸਟੋਰੈਂਟ ਵਾਲਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਢਾਬੇ ਵਾਲਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਉਸ ਤੋਂ ਬਾਅਦ ਸਭ ਤੋਂ ਵੱਡੀ ਸਖਤਾਈ ਪਤਾ ਕਿਹੜੀ ਹੁੰਦੀ ਹੈ? ਇਹਨਾਂ ਦਾ ਜੇ ਇੱਕ ਵੀ ਰਿਵਿਊ ਖਰਾਬ ਹੋ ਜੇ, ਜਿਵੇਂ ਹੁਣ ਅਸੀਂ ਔਡਰ ਕੀਤਾ ਅਤੇ ਤੁਸੀਂ ਔਡਰ ਜਿਵੇਂ ਹੁਣ ਕੇਕ ਪਲਟ ਗਿਆ ਜਾਂ ਕੁਛ ਪੀਜ਼ਾ ਖਰਾਬ ਹੋ ਗਿਆ, ਉਹਦਾ ਕੀ ਹੁੰਦਾ ਭਾਅ ਜੀ ਫਿਰ? ਅੱਜ ਤੱਕ ਮੇਰੇ ਨਾਲ ਹੋਇਆ ਨਹੀਂ। ਚਲੋ ਬਾਬਾ ਕਰੇ ਹੋਵੇ ਵੀ ਨਾ, ਪਰ ਉਹਦਾ ਜੇ ਰਿਵਿਊ ਖਰਾਬ ਆ ਜੇ ਤੁਹਾਡੇ ਤੇ ਵੀ ਇੱਕ ਹੁੰਦਾ ਪੈਸੇ ਕੱਟਦੇ ਹੈਗੇ ਆ ਉਹ ਤੁਹਾਡੀ, ਉਹ ਜਿਹੜੇ ਹੁੰਦੇ ਆ ਸਟਾਰ ਘਟ ਜਾਂਦੇ ਨਾ, ਸਟਾਰ ਵੀ ਘਟ ਜਾਂਦੇ ਆ ਤੇ ਪੈਨਲਟੀ ਵੀ ਪੈਂਦੀ ਆ ਤੁਹਾਨੂੰ ਪੈਂਦੀ ਆ। ਹਾਂਜੀ, ਮਤਲਬ ਸਰਕਾਰ ਖੱਡੇ ਨਾ ਬਣਾਵੇ, ਪੈਸੇ ਤੁਹਾਡੇ ਕੱਟੇ ਜਾਣ। ਮਤਲਬ ਬਹੁਤ ਵੱਡੀ ਗੱਲ ਹੈ ਇਹ, ਆਪਾਂ ਮਜ਼ਾਕ 'ਚ ਲੈ ਰਹੇ ਹਾਂ ਚੀਜ਼ਾਂ ਨੂੰ। ਭਾਅ ਜੀ ਹੁਣ ਇਹ ਬਹੁਤ ਮਿਹਨਤ ਕਰਦੇ ਨੇ, ਇਹ ਨਹੀਂ ਇਹਨਾਂ ਦੀ ਸਾਰੀ ਟੀਮ, ਸਵੀਗੀ, ਤੁਸੀਂ ਸਵੀਗੀ ਵੱਲੋਂ ਨਾ, ਸਵੀਗੀ ਵੱਲੋਂ, ਅਤੇ ਇਹਨਾਂ ਦੇ ਜੇ ਮਾਸਕ ਨਹੀਂ ਪਾਇਆ ਤਾਂ ਵੀ ਇਹਨਾਂ 'ਤੇ ਪਾਈਆਂ ਹੁੰਦੀਆਂ, ਪਾਬੰਦੀ ਹੁੰਦੀ ਹੈ ਨਾ ਭਾਅ ਜੀ, ਮਾਸਕ ਪਾ ਕੇ ਜਾਣਾ ਪੈਂਦਾ, ਮਾਸਕ ਵੀ ਪਾਇਆ ਹੋਣਾ ਚਾਹੀਦਾ, ਹੈਲਮਟ ਵੀ ਪਾਇਆ ਹੋਣਾ ਚਾਹੀਦਾ, ਜੇ ਸਰਦਾਰ ਹੈ ਤਾਂ ਪੱਗ ਬੰਨ੍ਹੀ ਹੋਣੀ ਚਾਹੀਦੀ ਹੈ, ਜੇ ਔਡਰ ਜਿਹੜਾ ਸਿੱਧਾ ਲੈ ਕੇ ਜਾਣਾ, ਜੇ ਰਾਹ 'ਚ ਖਰਾਬ ਹੋ ਜੇ, ਮੀਂਹ ਆ ਜੇ, ਜੋ ਮਰਜ਼ੀ ਹੋ ਜੇ, ਪਰ ਇਹਨਾਂ ਦੀ ਸਖਤ ਡਿਊਟੀ ਹੁੰਦੀ ਹੈ ਹੈ ਨਾ, ਅਤੇ ਇਸ ਕਰਕੇ ਤੁਸੀਂ ਭਾਅ ਜੀ ਡਿਜ਼ਰਵ ਕਰਦੇ ਹੋ, ਇਸ ਕਰਕੇ ਤੁਸੀਂ ਅੱਜ ਕੇਕ ਕੱਟੋ ਅਤੇ ਬਾਕੀ ਸਾਰੀ ਟੀਮ ਇੰਜੋਏ ਕਰੇਗੀ। ਤੁਸੀਂ ਕਰਦੇ ਕੈਮਰਾ ਬੰਦ ਕਰਕੇ ਇੱਧਰ ਆ ਜਾਓ, ਇੱਧਰਲੇ ਪਾਸੇ, ਇੱਧਰਲੇ ਪਾਸੇ ਬਣਾ ਦੇ ਜੇ ਬਣਾਉਣੀ ਤਾਂ। ਭਾਅ ਜੀ ਤੁਹਾਨੂੰ ਲੱਗਿਆ ਸੀ ਕਿ ਇੱਦਾਂ ਕੇਕ ਕੱਟੂ ਹੈ, ਅੰਦਰੋਂ ਖੁਸ਼ੀ ਹੋ ਰਹੀ ਹੈ? ਹਾਂਜੀ ਹਾਂਜੀ। ਕੁਛ ਕਹਿਣਾ ਚਾਹੁੰਦੇ ਹੋ? ਕੋਈ ਵੀ ਇੱਕ ਅੱਧੀ ਲਾਈਨ? ਬਹੁਤ ਵਧੀਆ ਲੱਗਿਆ, ਮੈਂ ਤੁਹਾਡੀ ਵੀਡੀਓਜ਼ ਦੇਖਦਾ ਹੈਗਾ, ਬਹੁਤ ਵਧੀਆ ਮੈਸੇਜ ਦਿੰਦੇ ਹੈਗੇ ਤੁਸੀਂ। ਆਹ ਮੈਸੇਜ ਵਧੀਆ ਜਾਊਗਾ? ਬਿਲਕੁਲ ਬਿਲਕੁਲ ਸਰ ਜੀ, ਲੋੜ ਸੀਗੀ ਇਸ ਮੈਸੇਜ? ਨਹੀਂ ਨਹੀਂ ਬਿਲਕੁਲ ਸੀਗੀ, ਬਿਲਕੁਲ, ਮਤਲਬ ਕਿ ਸਾਰੇ ਡਿਜ਼ਰਵ ਕਰਦੇ ਹੈ, ਸਵਿਗੀ, ਜ਼ੋਮੈਟੋ, ਜੋ ਵੀ ਡਿਲੀਵਰੀ ਕਰਦੇ ਹੈਗੇ ਸਭ ਡਿਜ਼ਰਵ ਕਰਦੇ ਹੈਗੇ, ਮਤਲਬ ਕਿ ਇਕੁਐਲਿਟੀ, ਮੈਂ ਕਹਿੰਦਾ ਸਭ ਨਾਲ ਇਕੁਅਲ ਬਿਹੇਵ ਜਿਹੜਾ ਹੋਣਾ ਚਾਹੀਦਾ ਉਹ ਜ਼ਰੂਰ ਚਾਹੀਦਾ, ਬਾਕੀ ਪੈਸਿਆਂ ਦੀ ਗੱਲ ਨਹੀਂ ਹੈਗੀ, ਜਿਹੜੀ ਇਕੁਐਲਿਟੀ ਹੈ ਉਹ ਬਹੁਤ ਜ਼ਰੂਰੀ ਹੈ। ਜਦੋਂ ਜੇ ਆਹ ਮੈਸੇਜ ਸਾਡੀ ਵੀਡੀਓ ਕਿਸੇ ਜਿਵੇਂ ਨੇੜੇ ਤੇੜੇ ਦੇ ਜਿਹੜੇ ਤੁਹਾਡੇ ਢਾਬੇ ਨੇ, ਹੋਟਲ ਨੇ, ਰੈਸਟੋਰੈਂਟ ਨੇ, ਉਹਨਾਂ ਤੱਕ ਸ਼ੇਅਰ ਕਰ ਦਿਓ, ਠੀਕ ਹੈ? ਇਹ ਵੀ ਇੱਜ਼ਤ ਡਿਜ਼ਰਵ ਕਰਦੇ ਨੇ, ਇਹਨਾਂ ਦੀ ਵੀ ਫੈਮਿਲੀ ਹੈ, ਇਹਨਾਂ ਦਾ ਵੀ ਪਰਿਵਾਰ ਹੈ ਜੋ ਇਹਨਾਂ ਨੂੰ ਉਡੀਕਦਾ ਹੁੰਦਾ ਹੈ ਕਿ ਕੁਛ ਪੈਸੇ ਕਮਾ ਕੇ ਘਰ ਲੈ ਕੇ ਆਊਗਾ, ਅਸੀਂ ਵੀ ਰੋਟੀ ਖਾਣੀ ਹੈ, ਹੈ ਨਾ? ਇਹ ਵੀ ਰੈਸਟੋਰੈਂਟ 'ਚ ਜਾਣਾ ਚਾਹੁੰਦੇ ਨੇ, ਪੈਸਾ ਕਮਾਉਣ ਲਈ ਬਹੁਤ ਕੁਛ ਕਰਨਾ ਪੈਂਦਾ, ਪਰ ਤੁਸੀਂ ਇਹਨਾਂ ਨੂੰ ਘੱਟੋ ਘੱਟ ਇੱਜ਼ਤ ਦਿਆ ਕਰੋ, ਠੀਕ ਹੈ? ਜੇ ਇਹਨਾਂ ਨੂੰ ਟਾਈਮ ਲੱਗਦਾ ਹੁੰਦਾ ਤੁਸੀਂ ਇਹਨਾਂ ਨੂੰ ਟਾਈਮਲੀ ਕਹਿ ਦਿਆ ਕਰੋ ਕਿ 10 ਮਿੰਟ ਖੜ੍ਹ ਜਾਓ ਜਾਂ ਪਿੱਛੇ ਖੜ੍ਹ ਜਾਓ ਜਾਂ ਕੁਛ ਕਰ ਜਾਓ, ਧੱਕੇ ਨਾ ਮਾਰਿਆ ਕਰੋ, ਅਸੀਂ ਦੇਖਿਆ ਸਾਨੂੰ ਤਾਂ ਫੀਲ ਹੋਇਆ ਤਾਂ ਇਹ ਵੀਡੀਓ ਬਣਦੀ ਪਈ ਆ, ਠੀਕ ਹੈ? ਅਤੇ ਜਿਹੜੇ ਬੰਦੇ ਘਰ ਔਡਰ ਮੰਗਾ ਲੈਂਦੇ ਨੇ ਉਹਨਾਂ ਤੱਕ ਬੇਨਤੀ ਇਹ ਹੈ, ਔਡਰ ਖਾਣਾ ਜ਼ਰੂਰ ਹੁੰਦਾ ਪਰ ਇਹਨਾਂ ਦੀ ਰੇਟਿੰਗ ਉਸ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜੇ ਤੁਸੀਂ ਰੇਟਿੰਗ ਨਹੀਂ ਕਰਦੇ ਜਾਂ ਤੁਸੀਂ ਕਮੈਂਟ ਵਧੀਆ ਨਹੀਂ ਕਰਦੇ ਤਾਂ ਇਹਨਾਂ ਦੀ ਜਿਹੜੀ ਇਨਸੈਂਟਿਵ ਉਹ ਰੁਕ ਜਾਂਦੇ ਨੇ, ਠੀਕ ਹੈ? ਹਫ਼ਤੇ ਬਾਅਦ ਆਉਂਦੇ, 15 ਦਿਨਾਂ ਬਾਅਦ ਆਉਂਦੇ ਕਿ ਡੇਲੀ? ਡੇਲੀ ਆਉਂਦੇ ਆ। ਚਲੋ, ਜੋ ਵੀ ਇਹਨਾਂ ਦੀ ਦਿਹਾੜੀ ਆ ਉਹ ਘਟੇ ਨਾ, ਵੱਧੀ ਚਾਹੀਦੀ ਆ, ਤੁਸੀਂ ਟਿਪ ਵੀ ਐਡ ਕਰ ਸਕਦੇ ਹੋ। ਭਾਅ ਜੀ ਅਸੀਂ ਵੀ ਟਿਪ ਐਡ ਕਰਾਂਗੇ, ਠੀਕ ਹੈ? ਕਿੰਨੀ ਕਰਦੀ ਹੈ? ਜੋ ਸਾਡੀ ਇੱਛਾ ਅਸੀਂ ਉਸ ਤੋਂ ਵੱਧ ਹੀ ਕਰਾਂਗੇ, ਠੀਕ ਹੈ? ਤੁਸੀਂ ਫਿਰ ਆਪਾਂ ਟਾਈਮ ਜ਼ਿਆਦਾ ਨਾ ਲੈਂਦੇ ਹੋ, ਹੈ ਨਾ? ਸਾਰੇ ਆ ਰਹੇ ਵੀਡੀਓ 'ਚ? ਤੂੰ ਇੱਦਾਂ ਕਰ, ਤੂੰ ਵੀ ਆ ਜਾ, ਆਹ ਵਾਲਾ ਮੋਬਾਈਲ ਹਰਜੋਤ ਨੂੰ ਫੜਾ ਦੇ, ਆਹ ਵਾਲਾ ਤੂੰ ਹਰਜੋਤ ਉਹ ਬੰਦ ਕਰਦੇ, ਇੱਧਰੋਂ ਸੀਨ ਲੈ ਲਾਂਗੇ, ਠੀਕ ਹੈ? ਕੱਟੀਏ ਭਾਅ ਜੀ, ਤਿਆਰੀ ਆ ਕਿ ਮੋਮਬੱਤੀਆਂ ਲਾ ਦੀਏ? ਅੱਛਾ ਚਲੋ, ਵੈਸੇ ਜਨਤਾ ਬੈਕਰੀ ਵਾਲੇ ਦੀ ਗਲਤੀ ਹੈ ਅਤੇ 700 ਕੇ ਲਿਖਾਉਣਾ ਸੀਗਾ, ਹੈਪੀ ਬਰਥਡੇ ਲਿਖ ਕੇ ਭੇਜਤਾ। ਚਲੋ ਜੀ, ਸਾਰੇ ਆ ਰਹੇ, ਗੁੰਨੀ ਕਿੱਥੇ ਰਹਿ ਗਈ? ਗੁੰਨੀ ਇੱਧਰ ਆ ਜਾ ਪੁੱਤ, ਗੁੰਨੀ ਅੱਗੇ ਇੱਧਰ ਅੱਗੇ ਜਾ ਭਾਅ ਜੀ, ਆਇਓ ਇੱਧਰ। ਚਲੋ ਇੱਧਰ ਆਓ ਭਾਅ ਜੀ, ਆ ਰਹੇ ਸਾਰੇ ਆ ਰਹੇ ਆ। ਚਲੋ ਅੰਕਲ ਤੁਸੀਂ ਆ ਜਾਓ, ਤੁਹਾਨੂੰ ਹਰ ਵਾਰੀ ਬੁਲਾਉਣਾ ਪੈਂਦਾ, ਦੇਖ ਲਓ ਤੁਸੀਂ ਆਪੇ ਆ ਜਾਏਗਾ। ਚਲੋ ਜੀ, ਅੱਜ ਦਾ ਦਿਨ ਸਵੀਗੀ ਵਾਲਿਆਂ ਦਾ ਨਾਮ, ਤੁਹਾਡੇ ਕਰਕੇ ਤਾਂ ਤੁਸੀਂ, ਪਰ ਹੁਣ ਤੁਸੀਂ ਫੋਲੋ ਕਰ ਲਿਓ, ਕਰੋਗੇ ਨਾ? ਪੱਕਾ ਕਰ ਲਿਓ, ਨਹੀਂ ਮੈਂ ਵੀਡੀਓ ਥੱਲੇ ਕੈਪਸ਼ਨ ਪਾ ਦੇਣਾ, ਭਾਈ ਨੇ ਫੋਲੋ ਨਹੀਂ ਕੀਤਾ। ਲਿਆਓ ਜੀ ਚਮਚਾ, ਦਿਓ ਭਾਈ ਨੂੰ ਯਾਰ, ਮੂੰਹ ਮਿੱਠਾ ਕਰਾ ਦਈਏ ਭਾਈ ਦਾ। ਕੋਈ ਨਾ, ਥੋੜ੍ਹਾ ਹੀ ਭਾਅ ਜੀ, ਅਸੀਂ ਪਹਿਲਾਂ ਖਾ ਚੁੱਕੇ ਹਾਂ। ਲਓ ਜੀ, ਆਹ ਪਹਿਲਾ ਹੈਗਾ ਜੀ ਸਵੀਗੀ ਦਾ ਨਾਮ, ਅਤੇ ਜੋਮੈਟੋ ਵੀ ਘੱਟ ਨਹੀਂ ਹੈਗਾ, ਦੂਜਾ ਜੋਮੈਟੋ 'ਤੇ ਵੀ ਨਾਮ। ਕੇਕ ਸਵਾਦ ਆ ਭਾਅ ਜੀ, ਫਿਰ ਤੀਜਾ ਜਨਤਾ ਬੈਕਰੀ ਦਾ ਨਾਮ ਲਿਆ। ਚਲੋ ਬਾਕੀ ਭਾਅ ਜੀ ਕੈਪਸ਼ਨ ਪੜ੍ਹ ਲਿਆ ਕਰੋ ਜਨਤਾ ਬੈਕਰੀ ਵਾਲੇ, ਤੁਹਾਨੂੰ ਆਖਰੀ ਵਾਰਨਿੰਗ ਆ, ਨਹੀਂ ਮੈਂ ਵੀਡੀਓ ਦੂਜੀ ਪਾ ਲੈਣੀ ਆ।
ਚਲੋ ਜੀ ਸਾਰੇ ਖੁਸ਼ ਰਹਿਣਾ ਚਾਹੀਦਾ ਭਾਜੀ ਖੁਸ਼ੀ ਹੈਗੀ ਹੈ ਪੂਰੀ ਅਤੇ ਇਸ ਕਰਕੇ ਨਾ ਹੁਣ ਅਗਲਾ ਔਡਰ ਕੈਂਸਲ ਕਰ ਦਿਉ 40 ਰੁਪਏ ਤੁਹਾਨੂੰ ਅਸੀਂ ਦੇਵਾਂਗੇ ਠੀਕ ਹੈ ਤੁਹਾਡੇ ਵਾਸਤੇ ਹੋਰ ਵੀ ਸਮਾਨ ਮੰਗਾਇਆ ਆਪਾਂ ਖਾ ਕੇ ਜਾਣਾ ਮੈਨੂੰ ਐਕਚੁਅਲੀ ਫਿਰ ਪੈਨਲਟੀ ਪੈਣੀ ਕਿੰਨੀ ਪੈਨਲਟੀ ਆ ਉਹ ਵੀ ਭਰ ਦਾਂਗੇ ਚਲੋ ਤੁਸੀਂ ਖਾਓ ਚਲੋ ਆ ਜਾਓ ਜੀ ਮੈਨੂੰ ਵੀ ਪੈਨਲਟੀ ਪੈ ਗਈ ਭਾਅ ਜੀ ਦੇਖੋ ਮੈਂ ਕੰਪਨੀ ਵਾਲਾ ਦਿਖਾਉਣ ਆ ਗਿਆ ਓਕੇ ਦਾਦਾ ਜੀ ਨੂੰ ਖੁਸ਼ੀ ਤਾਂ ਹੋ ਗਈ ਵਿਆਹ ਹੋ ਗਿਆ ਚਲੋ ਜੀ ਚਲੋ ਚਲੋ ਨੇਹਾ ਪੁੱਤਰ ਇੱਧਰ ਆਓ ਇੱਧਰ ਸਰਵ ਕਰ ਦਿਉ ਬੇਟੇ ਇੱਕ ਮਿੰਟ ਬੰਦ ਕਰ ਦਿਉ ਕੋਈ ਨਾ ਹਾਂਜੀ ਵੀਰੇ ਕਿੱਦਾਂ ਦਾ ਲੱਗਿਆ ਤੁਹਾਨੂੰ ਸਹੀ ਸਹੀ ਦੱਸਿਓ ਦਿਲੋਂ ਮੈਨੂੰ ਬਹੁਤ ਵਧੀਆ ਲੱਗਿਆ ਭਾਅ ਜੀ ਮੈਨੂੰ ਬਿਲਕੁਲ ਉਮੀਦ ਨਹੀਂ ਸੀਗੀ ਅੱਛਾ ਕਿ ਬਹੁਤ ਸਰਪ੍ਰਾਈਜ਼ ਹੈ ਮੇਰੇ ਲਈ ਦੇਖੋ ਇਹ ਸਾਡੀ ਇੱਕ ਫੈਮਿਲੀ ਹੈ ਸਾਡੇ ਲਈ ਸਾਰੇ ਇੱਕੋ ਜਿਹੇ ਨੇ ਠੀਕ ਹੈ ਜੀ ਸਾਡਾ ਪੇਜ ਜਿਹੜਾ ਸੁਰਿੰਦਰ ਸਿੰਘ ਪੇਜ ਅਤੇ ਟੀਮ ਪੰਜਾਬ ਦੇ ਨਾਮ 'ਤੇ ਹੈਸ਼ਟੈਗ ਆਪਣਾ ਠੀਕ ਹੈ ਅਤੇ ਉਹਦੇ ਵੱਲੋਂ 7 ਲੱਖ ਜਿਹੜੇ ਫੋਲੋਅਰ ਹੋਏ ਨੇ ਮੈਨੂੰ ਇੱਦਾਂ ਲੱਗਦਾ ਪਰਮਾਤਮਾ ਦੀ ਦਇਆ ਨਾਲ ਆਹੀ ਕੰਮਾਂ ਨਾਲ ਹੋਏ ਨੇ ਠੀਕ ਹੈ ਜੀ ਹਿਊਮੈਨਿਟੀ ਜਿਹੜੀ ਸਭ ਤੋਂ ਉੱਤੇ ਹੋਣੀ ਚਾਹੀਦੀ ਆ ਹਿੰਦੂ ਸਿੱਖ ਈਸਾਈ ਮੁਸਲਮਾਨ ਸਭ ਭਾਈ ਠੀਕ ਹੈ ਇੱਦਾਂ ਹੀ ਪਿਆਰ ਬਣਿਆ ਰਹੇ ਸਾਰਿਆਂ ਦਾ ਰੈਸਟੋਰੈਂਟ ਵਾਲਿਆਂ ਨੂੰ ਆਪਾਂ ਮੈਸੇਜ ਦੇ ਦਿੱਤਾ ਜੇ ਕੋਈ ਹੋਰ ਮੈਸੇਜ ਆ ਤੁਸੀਂ ਦੱਸ ਦਿਓ ਸਾਰਿਆਂ ਨੂੰ ਆਪਾਂ ਵੀਡੀਓ ਥਰੂ ਦੇ ਦਿੰਦੇ ਹਾਂ ਮੈਸੇਜ ਇਹੀ ਹੈ ਬਸ ਇਕੁਐਲਿਟੀ ਹੈ ਮਤਲਬ ਕਿ ਦੇਖੋ ਜਿਹੜੇ ਔਡਰ ਕਰ ਰਹੇ ਹੈ ਅਸੀਂ ਉਹਨਾਂ ਦੀ ਜਗ੍ਹਾ ਹੀ ਆਏ ਹੈਗੇ ਜੀ ਤਾਂ ਮਤਲਬ ਕਿ ਜਿਹੜੇ ਉੱਥੇ ਬੈਠੇ ਹੈਗੇ ਅਤੇ ਇਕੁਅਲ ਬਿਹੇਵ ਹੋਣਾ ਚਾਹੀਦਾ ਇਕੁਅਲ ਉਹਨਾਂ ਨੂੰ ਜਿਵੇਂ ਕਿਸੇ ਟਾਈਮ ਹੁੰਦਾ ਪਾਰਕਿੰਗ ਲਈ ਬੜਾ ਵੱਡਾ ਇਸ਼ੂ ਹੋ ਜਾਂਦਾ ਕਿ ਸਵਿਗੀ ਵਾਲਿਓ ਪਾਰਕਿੰਗ ਇੱਥੇ ਨਹੀਂ ਲਾਉਣੀ ਚਲੋ ਪਰੇ ਹੋ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਜੀ ਇਹ ਛੋਟੀਆਂ ਛੋਟੀਆਂ ਗੱਲਾਂ ਜ਼ਰੂਰ ਨੇ ਪਰ ਕਈ ਵਾਰੀ ਬਹੁਤ ਵੱਡਾ ਜਿੰਨੇ ਵੱਡੇ ਰੈਸਟੋਰੈਂਟ ਉਨੀ ਛੋਟੀ ਸੋਚ ਕਿਸ ਟਾਈਮ ਆਪਾਂ ਕਹਿ ਸਕਦੇ ਹਾਂ ਜੀ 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 ਚਲੋ ਪਰਮਾਤਮਾ ਮਿਹਰ ਕਰੇ ਉਹਨਾਂ ਨੂੰ ਤੱਕ ਜੇ ਵੀਡੀਓ ਪਹੁੰਚਦੀ ਆ ਸ਼ਾਇਦ ਕੋਈ ਸੁਧਾਰ ਹੋ ਸਕੇ ਹੈ ਨਾ ਅਤੇ ਸਾਡੇ ਵੱਲੋਂ ਭਾਅ ਜੀ ਸਾਡੀ ਟੀਮ ਵੱਲੋਂ ਛੋਟਾ ਜਿਹਾ ਨਜ਼ਰਾਨਾ ਤੁਹਾਡੇ ਵਾਸਤੇ ਨਹੀਂ ਨਹੀਂ ਲੋਡ ਕਿਉਂ ਨਹੀਂ ਸੀ ਭਾਅ ਜੀ ਥੈਂਕ ਯੂ ਅਤੇ ਤੁਸੀਂ ਇਹਨੂੰ ਐਜ਼ ਏ ਗਿਫਟ ਸਮਝ ਲਓ ਤੁਸੀਂ ਇੱਕ ਆਪਣੀ ਮਿਹਨਤ ਦਾ ਫਲ ਸਮਝ ਲਓ ਇਹ ਉਹ ਚੀਜ਼ ਹੈ ਠੀਕ ਹੈ ਜੀ ਬਹੁਤ ਸ਼ੁਕਰੀਆ ਭਾਅ ਜੀ ਤੁਹਾਡਾ ਧੰਨਵਾਦ ਤੁਸੀਂ ਆਇਆ ਕਰੋ ਅਤੇ ਅਗਲੀ ਵਾਰ ਸਾਡੇ ਵਾਸਤੇ ਜਦੋਂ ਕੇਕ ਲੈ ਕੇ ਆਓਗੇ ਨਾ ਅਤੇ ਅਸੀਂ ਛੋਟਾ ਔਡਰ ਕਰਾਂਗੇ ਵੱਡਾ ਲੈ ਆਇਆ ਬਿਲਕੁਲ ਚਲੋ ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਨੂੰ ਨਾਲੇ ਮੁਬਾਰਕਾਂ ਤੁਹਾਨੂੰ ਵੀ ਥੈਂਕ ਯੂ ਵੀਰੇ ਵਧੀਆ ਲੱਗਦੀ ਹੈ ਤੁਹਾਡੀ ਵੀਡੀਓ ਬਸ ਜਦੋਂ ਅਗਲੀ ਵਾਰ ਹੈਪੀ ਸਟੋਰ ਦਾ ਔਡਰ ਆ ਗਿਆ ਨਾ ਤੁਹਾਡੇ ਕੋਲ ਤਾਂ ਤੁਸੀਂ ਬਿਨਾਂ ਸਪੀਡੋ ਭੱਜੇ ਆਉਣਾ ਬਸ ਠੀਕ ਹੈ ਭਾਈ ਚਲੋ ਠੀਕ ਹੈ ਵੀਰੇ ਥੈਂਕ ਯੂ ਓਕੇ ਸਤਿ ਸ਼੍ਰੀ ਅਕਾਲ ਜੀ ਵੀਡੀਓ ਅੱਜ ਦੀ ਵੀਡੀਓ ਦੇ ਵਿੱਚ ਇੱਕ ਮੈਸੇਜ ਸੀਗਾ ਜੋ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਦੁਬਾਰਾ ਦੁਬਾਰਾ ਅਸੀਂ ਦੱਸ ਕੇ ਕੁਛ ਜ਼ਿਆਦਾ ਸਾਬਿਤ ਨਹੀਂ ਕਰਨਾ ਚਾਹਾਂਗੇ ਅਤੇ ਇੱਦਾਂ ਦੀ ਵੀਡੀਓ ਬਣਾਇਆ ਕਰੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਜੇ ਤੁਸੀਂ ਕ੍ਰੀਏਟਰ ਹੈਗੇ ਹੋ ਤਾਂ ਕਿਸੇ ਨੂੰ ਖੁਸ਼ੀ ਦੇ ਕੇ ਦੇਖੋ ਸ਼ਾਇਦ ਕੁਛ ਨਾ ਕੁਛ ਪ੍ਰਾਪਤ ਹੋ ਜਾਵੇ ਹੈ ਨਾ ਅਤੇ ਸਾਡੀ ਟੀਮ ਇੱਦਾਂ ਦੇ ਕੰਮ ਕਰਦੀ ਰਹਿੰਦੀ ਹੈ ਕਰਦੀ ਰਹੂਗੀ ਹਿਊਮੈਨਿਟੀ ਸਭ ਤੋਂ ਉੱਤੇ ਰੱਖਾਂਗੇ ਧਰਮ ਵੀ ਹੈ ਸਾਰਾ ਕੁਛ ਹੈ ਪਰ ਹਰ ਚੀਜ਼ ਨੂੰ ਇੱਕੋ ਦਰਜਾ ਦੇਣਾ ਚਾਹੀਦਾ ਹੈਲਪ ਕਰੋ ਸਾਰਿਆਂ ਦੀ ਆਪਣੀ ਵੀ ਹੈਲਪ ਤਾਂ ਹੀ ਹੋਊਗੀ ਹੈ ਨਾ ਜੇ ਤੁਸੀਂ ਕਿਸੇ ਬਾਰੇ ਸੋਚੋਗੇ ਤਾਂ ਰੱਬ ਤੁਹਾਡੇ ਬਾਰੇ ਸੋਚੂਗਾ ਇਹੀ ਮੈਸੇਜ ਦੇਣਾ ਸੀਗਾ ਖੁਸ਼ ਰਹੋ ਅਤੇ ਨਾਲੇ ਸਾਨੂੰ 7 ਲੱਖ ਬੰਦਿਆਂ ਜਿਹੜੇ ਬੰਦਿਆਂ ਨੇ ਫੋਲੋ ਕੀਤਾ ਹੋਇਆ ਉਹਨਾਂ ਦਾ ਧੰਨਵਾਦ ਥੈਂਕ ਯੂ ਸੋ ਮੱਚ